रोजाना लोकनाथ टीवी देख रहे हो तुसी ते मैं हाँ सुखविंदर सिंह सिद्धू। इस वेले सब दियां नज़रां किसान अंदोलन ते टिकिया हुई ने। 26 जनवरी की ट्रैक्टर परेड होने तो बाद किसान अंदोलन दे विच वड्डियां हिलजुलां हुई। खास तौर पर चर्चा का विषय लाल किले के उपर जिहड़ा झंडा लहराया वह बनिया रहा। उस तो बाद बहुत सारे इल्जाम लगे दीप सिद्धू ते लखे सिधाणे के उपर। उस तो बाद किसान जथेबंदियों के आगुआ के उपर परचे भी दर्ज हुए। तो उस तो बाद सब तो जिहड़ा वड्डा घाटा पिया किसान जथेबंदियों ने, दो जथेबंदियों के वलों किसान जथेबंदी जिहड़ा संयुक्त मोर्चा उन्हां दा साथ छड्डण दा ऐलान कर दिता, अपने वलों मोर्चा खत्म होण दा ऐलान कर दिता। उस तो बाद बहुत सारे लोगों के मन दे विच सवाल पैदा हो गए कि आखिर हुण अंदोलन दा बनेगा की असी जिहड़ियां मंगां नूं लैके पिछले कई महीनों तो जिहड़ा हैगा अंदोलन विढ़िया होया, लड़ाई लड़ रहे हैं, लगातार घर बार छड के कामकाज छड के इत्थे बैठे हाँ, कि वह सफल हो पाएगा जा नहीं। बहुत सारिया गल्लां हो रही ने कि अंदोलन खत्म हो गया, दीप सिद्धू ते लखे सिधाणे की गलती के कारण अंदोलन खत्म हो गया। बहुत सारे लोग हले कहिंदे ने कि कुछ नहीं विगड़िया, असी हले भी मोर्चे को सांभांगे, डट के लड़ांगे ते जित के वापस जावांगे। इन्हां सारियां गल्लां दा जवाब भोगल साहब तो लैण दी कोशिश करांगे। साडे सीनियर सहयोगी ने प्रोफेसर पी एस भोगल साहब, हर गल दे उपर खास करके राजनीति दे विषय दे उपर बड़ी डूंगी समझ रखते हैं। उन्होंने गलबात करने की कोशिश करांगे कि समझांगे कि आखिर हुण अंदोलन खड़ा कित्थे है ते अगे अंदोलन की स्थिति रहने वाली है। सब तो पहले उन्हां स्वागत कर रहे हैं। भोगल साहब स्वागत है रोजाना लोकनाथ टीवी ते। धन्यवाद सुखविंदर, और साडे रोजाना लोकनाथ टैलीविजन के दर्शकों का भी बहुत बहुत स्वागत। अज दिन भर विच गतिविधियां दी रिपोर्ट मिलती रही, लोगों के टैलीफोन उन्हां दी क्यूरोसिटी उन्हां दी उत्सुकता बनी रही कि किसान अंदोलन हुण किहड़ा मोड़ लएगा। निराशा दियां आवाज़ां भी सुनिया ते उम्मीद दियां आवाज़ां भी सुनिया। इस दौरान सानू खबर मिली कि किसान जथेबंदियों की मीटिंग हुई, और उस तो बाद राजेवाल साहब ने, सरदार बलबीर सिंह राजेवाल भारतीय किसान यूनियन के नेता, उन्होंने ये ऐलान करके स्पष्ट किया कि ये अंदोलन जारी रहेगा, शांतमई ढंग नाल जारी रहेगा। सो एक गल तो बड़ी स्पष्ट जड़ी है, बड़ी क्लीयर इस अंदोलन दे विच हो गई कि अंदोलन जारी रहेगा, क्योंकि बहुत लोगों नूं ये लग रहा सी कि कल दियां घटनावां तो बाद निराशा का आलम छा रहा सीगा, और कुछ लोगों नूं ये लग्या कि अंदोलन जिहड़ा है हुण फ्रिजल आउट हो गया, ये हुण अपनी अंत वाले पासे तुर पिया, और किस तरह हुण इस नूं चलाया जाएगा। नो डाउट सरकार दा और सरकार दी विचारधारा दा समर्थन जिहड़ा मीडिया है उन्होंने कोई कसर नहीं छड्डी इस तरह की निराशा नूं जिहड़ा है वह फैलाउण दे विच कि अंदोलन जिहड़ा है वह हुण खत्म हो जाएगा। तो अज लेकिन राजेवाल साहब दे बयान नाल ये गल स्पष्ट हो गई कि अंदोलन बकायदा चलदा रहेगा। बिल्कुल, ये तो गल है भुगल साहब, पर जिस तरीके दियां अफवाहां शुरू हो गईयां, लोगों नूं समझ कोई नहीं लग रही भी करिए कि बहुत सारे लोग कहिंदे बस अंदोलन खत्म हो गया, बहुत सारे लोग कहिंदे हुण असीं सांभ लांगे। खास तौर पर जिहड़ी लखे ते दीप सिद्धू वाली भूमिका जिहड़ी हैगी आ, उस तो बाद लोग खासे निराश हो गए ने। निराश लोगों नूं किस तरीके दे नाल काम लैणा चाहीदा सोच समझ तो? देखो वक्ती तौर दे उत्ते निराशा दा आलम जिहड़ा आउणा उहदे बारे कोई चिंता दी गल नहीं, कई वारी हो जांदा क्योंकि कल दीआं घटनावां तो बाद इस तरह लग्गिया सी। फिर दिल्ली सरकार ने, सॉरी सेंट्रल गवर्नमेंट ने उत्थे नैट इंटरनेट सर्विसेज बंद कर दित्तियां, जिथे सारे किसान जमा होए हुए ने, उत्थों खबर भी नहीं बाहर निकल रही सी, थोड़ा जिहड़ा है वह अफरा तफरी का माहौल भी बनिया होया सी। इस करके कुछ देर लई वह निराशा जरूर नज़र आई, लेकिन अज जदों बलबीर सिंह राजेवाल उन्हां दी स्टेटमेंट आई कि किसान अंदोलन जारी रहेगा, तो हुण उस तों बाद कोई जिहड़ा है किसी किस्म का कन्फ्यूजन नहीं रहे बाकी बचा। हाँ, इस दौरान एक खबर आई सी कि दो जड़े पार्टनर ने जड़ी किसान अंदोलन दे जड़े चक्का बॉर्डर दे उत्ते बैठे सीगे, वीएम सिंह और भानु प्रताप, दो जड़े लीडर सीगे, उन्होंने घोषणा मीडिया के किसी जरिए तो एक खबर मिली सी कि उन्होंने घोषणा की थी कि वो किसान मोर्चे तो वापस जा रहे हैं, वो किसान मोर्चे हिस्सा नहीं लैणगे, लेकिन इहदी भी होर किसी सोर्स तो अजे पुष्टि नहीं हुई। ते नाल इह भी खबर आई कि उन्होंने समर्थक जिहड़े है उन्होंने उन्होंने खिलाफ नारे लगाए, और उन्होंने कहा कि तुसी नहीं बैठना चाहते तो चले जाओ, असी इत्थे अंदोलन दे विच जिहड़ा है शामिल रहांगे जद तक कि काले बिल जिहड़े है वापस नहीं हुंदे, असी अपने बाकी साथियों नाल मिल के अंदोलन करते रहांगे। तो इस तरह दीआं खबरां जिहड़ियां है वो सारा दिन अज आउंदियां चलदियां रहियां।
ਨਰਾਜ਼ਗੀ ਦੀਆਂ ਵੀਡੀਓ ਵੀ ਆਏ, ਖਾਸ ਤੌਰ ਤੇ ਦੀਪ ਸਿੱਧੂ ਦੇ ਔਰ ਲੱਖਾ ਸਿਧਾਣਾ ਦਾ ਜਿਹੜਾ ਰੋਲ ਹੈ ਉਸ ਨੂੰ, ਇਹਨਾਂ ਦੇ ਰੋਲ ਨੂੰ ਆਪਾਂ ਕਿਵੇਂ ਸਮਝੇ? ਲੋਕਾਂ ਨੂੰ ਸਮਝ ਨਹੀਂ ਲੱਗ ਰਹੀ ਇਹਨਾਂ ਨੂੰ, ਕੁਝ ਲੋਕ ਚੰਗਾ ਮੰਨ ਰਹੇ ਆ, ਕੁਝ ਲੋਕ ਮਾੜਾ ਕਹਿ ਰਹੇ ਆ, ਵਿਲਨ ਦਾ ਰੂਪ ਤੱਕ ਦੇ ਰਹੇ ਆ, ਕਿਸ ਤਰੀਕੇ ਦੇ ਨਾਲ ਇਹਨਾਂ ਦੀ ਭੂਮਿਕਾ ਰਹੀ ਹੈ? ਕੀ ਵਾਕਈ ਅੰਦੋਲਨ ਖਰਾਬ ਕਰਨ ਵਾਲੀ ਭੂਮਿਕਾ ਰਹੀ ਇਹਨਾਂ ਦੀ? ਸੁਖਵਿੰਦਰ, ਮੈਂ ਇਸ ਦੇ ਬਾਰੇ ਇੱਥੋਂ ਗੱਲ ਸ਼ੁਰੂ ਕਰੂੰਗਾ ਕਿ ਇਸ ਅੰਦੋਲਨ ਤੋਂ ਕਾਫੀ ਪਹਿਲਾਂ ਤੋਂ, ਖਾਸ ਤੌਰ ਤੇ ਲੱਖਾ ਸਿਧਾਣਾ ਔਰ ਫਿਰ ਦੀਪ ਸਿੱਧੂ, ਇਹ ਪੰਜਾਬ ਦੀ ਰਾਜਨੀਤੀ ਵਿੱਚ ਆਪਣਾ ਸਥਾਨ ਬਣਾਉਣ ਲਈ ਜਿਹੜੀ ਹੈ ਉਹ ਤਰਲੋ ਮੱਛੀ ਹੁੰਦੇ ਰਹੇ ਹੈ, ਕੋਸ਼ਿਸ਼ ਕਰਦੇ ਰਹੇ ਹੈ ਥਰੂ ਸੋਸ਼ਲ ਮੀਡੀਆ ਕਾਫੀ ਦੇਰ ਤੋਂ, ਤਕਰੀਬਨ ਸਾਲ ਭਰ ਪਹਿਲਾਂ ਤੋਂ ਲੱਖਾ ਸਿਧਾਣਾ ਇਸ ਤਰ੍ਹਾਂ ਦੀ ਕੋਸ਼ਿਸ਼ ਦੇ ਵਿੱਚ ਲੱਗਾ ਰਿਹਾ, ਸਾਲ ਤੋਂ ਵੀ ਜ਼ਿਆਦਾ ਤੋਂ। ਇਸੇ ਤਰ੍ਹਾਂ ਪਿਛਲੇ ਸਾਲ ਦੇ ਸ਼ੁਰੂ ਦੇ ਵਿੱਚ ਹੀ ਦੀਪ ਸਿੱਧੂ ਵੀ ਪੰਜਾਬ ਜਿਹੜਾ ਹੈ ਵਾਪਸ ਆਇਆ, ਔਰ ਜਿਸ ਤਰ੍ਹਾਂ ਮੈਂ ਅੱਗੇ ਵੀ ਦੱਸਿਆ ਕਿ ਸ਼ੁਰੂ ਦੇ ਦਿਨਾਂ ਦੇ ਵਿੱਚ ਦੀਪ ਸਿੱਧੂ ਦੀਆਂ ਈਵਨ ਮੇਰੇ ਨਾਲ ਵੀ 3-4 ਮੀਟਿੰਗਸ ਹੋਈਆਂ। ਦੀਪ ਸਿੱਧੂ ਕੋਸ਼ਿਸ਼ ਕਰ ਰਿਹਾ ਸੀ ਕਿ ਕਿੱਦਾਂ ਪੰਜਾਬ ਦੀ ਰਾਜਨੀਤੀ ਦੇ ਵਿੱਚ ਜਿਹੜਾ ਹੈ ਉਸ ਦਾ ਸਥਾਨ ਬਣ ਸਕੇ, ਅਤੇ ਇਸ ਸੰਬੰਧ ਦੇ ਵਿੱਚ ਮੇਰੇ ਨਾਲ ਵੀ ਉਸ ਦੀਆਂ ਮੀਟਿੰਗਸ ਹੋਈਆਂ, ਕਿਉਂਕਿ ਮੈਂ ਇੱਕ ਪ੍ਰੋਫੈਸਰ ਹਾਂ, ਖਾਸ ਤੌਰ 'ਤੇ ਰਾਜਨੀਤੀ ਵਿਗਿਆਨ ਨਾਲ ਮੇਰਾ ਸੰਬੰਧ ਹੈ, ਪੋਲੀਟਿਕਸ ਦੀ ਸਟੱਡੀ ਨਾਲ, ਔਰ ਮੇਰੀ ਜਿਹੜੀ ਬੈਕਗਰਾਊਂਡ ਹੈ ਜਵਾਹਰ ਲਾਲ ਨਹਿਰੂ ਯੂਨੀਵਰਸਿਟੀ ਦੀ, ਇਸ ਕਰਕੇ ਕਈ ਵਾਰ ਲੋਕ ਮੇਰੇ ਕੋਲ ਆ ਜਾਂਦੇ ਹੈ ਸਲਾਹ ਮਸ਼ਵਰਾ ਕਰਨ ਲਈ, ਅਤੇ ਦੀਪ ਸਿੱਧੂ ਨੇ ਵੀ ਉਸੇ ਤਰੀਕੇ ਨਾਲ ਮੇਰੇ ਨਾਲ ਰਾਬਤਾ ਕੀਤਾ ਸੀ, ਔਰ ਮੈਂ ਬਕਾਇਦਾ ਉਹਨਾਂ ਨੂੰ ਇਹ ਸਮਝਾਇਆ ਕਿ ਪੰਜਾਬ ਦੀ ਰਾਜਨੀਤੀ ਜਾਂ ਭਾਰਤ ਦੀ ਰਾਜਨੀਤੀ ਜਿਹੜੀ ਹੈ ਉਸ ਦੇ ਵਿੱਚ ਸਾਰੇ ਲੋਕਾਂ ਨੂੰ ਨਾਲ ਮਿਲਾ ਕੇ ਚੱਲਣ ਦੀ ਗੱਲ ਕਰੋਗੇ ਤਾਂ ਸ਼ਾਇਦ ਤੁਸੀਂ ਕੋਈ ਸਥਾਨ ਬਣਾ ਸਕੋ, ਜੇ ਤੁਸੀਂ ਕੋਈ ਵੱਖਵਾਦ ਦੀ ਗੱਲ ਕਰੋਗੇ, ਜਿਸ ਤਰ੍ਹਾਂ ਦੀਆਂ ਗੱਲਾਂ ਦੀਪ ਸਿੱਧੂ ਨੇ ਉਸ ਵੇਲੇ ਮੇਰੇ ਨਾਲ ਵੀ ਕੀਤੀਆਂ, ਜਿਸ ਤਰ੍ਹਾਂ ਦੀ ਰੂਪਰੇਖਾ ਆਪਣੀ ਰਾਜਨੀਤੀ ਦੀ ਉਹ ਬਣਾਉਣਾ ਚਾਹੁੰਦਾ ਸੀ, ਮੈਂ ਉਸਨੂੰ ਉਸ ਵੇਲੇ ਵੀ ਇਹ ਸਮਝਾਇਆ ਸੀ ਕਿ ਇਸ ਤਰੀਕੇ ਦੀ ਰਾਜਨੀਤੀ ਜਿਹੜੀ ਹੈ ਉਹ ਸਾਡੇ ਦੇਸ਼ 'ਚ ਬਹੁਤੀ ਦੇਰ ਕਾਮਯਾਬ ਨਹੀਂ ਹੋ ਸਕਦੀ। ਪਹਿਲਾਂ ਵੀ ਅਸੀਂ ਦੇਖਿਆ ਕਿ ਖਾਸ ਤੌਰ 'ਤੇ ਜਦੋਂ ਤੁਸੀਂ ਮਾਈਨੋਰਿਟੀ ਨਾਲ ਰਿਲੇਟਡ ਕੋਈ ਵੱਖਵਾਦ ਦੀ ਗੱਲ ਵਾਲੀ ਰਾਜਨੀਤੀ ਕਰਦੇ ਹੋ ਤਾਂ ਉਹਦਾ ਬਹੁਤ ਨੁਕਸਾਨ ਹੁੰਦਾ, ਲੇਕਿਨ ਤੀਸਰੀ ਮੀਟਿੰਗ ਤੋਂ ਬਾਅਦ ਮੈਨੂੰ ਲੱਗਾ ਕਿ ਇਸ ਸ਼ਖਸ ਦੇ ਜਿਹੜੇ ਵਿਚਾਰ ਹੈ ਉਹ ਬੜੇ ਮਜ਼ਬੂਤ ਹੈ ਔਰ ਉਹ ਕਿਸੇ ਵੀ ਦੂਸਰੀ ਦਲੀਲ ਨੂੰ ਸੁਣਨਾ ਨਹੀਂ ਚਾਹੁੰਦਾ, ਫਿਰ ਮੈਂ ਉਸਦੇ ਨਾਲ ਫਰਦਰ ਮੀਟਿੰਗਸ ਤੋਂ ਜਿਹੜਾ ਹੈ ਉਹ ਇਨਕਾਰ ਕਰ ਦਿੱਤਾ, ਕੋਈ ਗੱਲਬਾਤ ਸਾਡੀ ਨਹੀਂ ਹੋਈ। ਤੋ ਇਹ ਵਿਅਕਤੀ ਜਿਹੜੇ ਹੈ ਇਹ ਬੇਸਿਕਲੀ ਪੰਜਾਬ ਦੀ ਪੋਲੀਟਿਕਸ, ਕਿਉਂਕਿ ਸੰਨ 2022 ਦੇ ਸ਼ੁਰੂ ਦੇ ਵਿੱਚ, 21 ਦੇ ਐਂਡ ਔਰ 22 ਦੇ ਸ਼ੁਰੂ 'ਚ ਪੰਜਾਬ ਵਿਧਾਨ ਸਭਾ ਦੀਆਂ ਇਲੈਕਸ਼ਨਸ ਹੋਣੀਆਂ, ਚੋਣਾਂ ਹੋਣੀਆਂ, ਇਸ ਮਕਸਦ ਲਈ ਇਹ ਪੰਜਾਬ ਦੀ ਰਾਜਨੀਤੀ 'ਚ ਆਪਣੇ ਲਈ ਕੋਈ ਜਗ੍ਹਾ ਲੱਭਦੇ ਤਲਾਸ਼ ਕਰਦੇ ਫਿਰ ਰਹੇ ਹੈਗੇ ਹੈ, ਔਰ ਇਸੇ ਕਰਕੇ ਕੋਸ਼ਿਸ਼। ਔਰ ਜਦੋਂ ਕਿਸਾਨ ਅੰਦੋਲਨ ਸ਼ੁਰੂ ਹੋਇਆ ਤਾਂ ਇਹਨਾਂ ਨੂੰ ਲੱਗਿਆ ਕਿ ਇਹ ਤਾਂ ਇੱਕ ਬਹੁਤ ਬੜਾ ਮੌਕਾ ਆ ਗਿਆ ਕਿ ਅਸੀਂ ਹੁਣ ਇਸ ਅੰਦੋਲਨ ਦੇ ਵਿੱਚ ਜਾਈਏ, ਸ਼ਾਮਿਲ ਹੋਈਏ ਔਰ ਇਸ ਦੀਆਂ ਜਿਹੜੀਆਂ ਸਟੇਜਾਂ ਸਾਂਭੀਏ, ਔਰ ਉਸ ਦੇ ਵਿੱਚੋਂ ਅਸੀਂ ਆਪਣਾ ਜੋ ਅਸੀਂ ਚਾਹੁੰਦੇ ਸੀਗੇ ਪੰਜਾਬ ਦੇ ਵਿੱਚ ਕਰਨਾ ਆਪਣੀ ਜ਼ਾਤੀ ਰਾਜਨੀਤਿਕ ਜਿਹੜੀ ਕਿਸਮਤ ਚਮਕਾਉਣ ਲਈ ਉਸ ਨੂੰ ਹੁਣ ਅਸੀਂ ਕਰ ਸਕਦੇ ਹਾਂ। ਤਾਂ ਫਿਰ ਤੁਸੀਂ ਆਪਾਂ ਸਾਰਿਆਂ ਨੇ ਦੇਖਿਆ ਕਿ ਕਿਸ ਤਰ੍ਹਾਂ ਇਹਨਾਂ ਨੇ ਸ਼ੁਰੂ ਦੇ ਵਿੱਚ ਜਿਹੜਾ ਹੈ ਸ਼ੰਭੂ ਬੈਰੀਅਰ ਦੇ ਉੱਤੇ ਆਪਣਾ ਜਿਹੜਾ ਹੈ ਕੰਮਕਾਰ ਸ਼ੁਰੂ ਕੀਤਾ। ਫਿਰ ਜਦੋਂ ਇਹਨਾਂ ਨੂੰ ਕਿਸਾਨ ਜਥੇਬੰਦੀਆਂ ਜਿਹੜੀਆਂ ਸਾਡੀਆਂ ਮੇਨ ਸਟ੍ਰੀਮ ਕਿਸਾਨ ਜਥੇਬੰਦੀਆਂ, ਉਹਨਾਂ ਨੇ ਇਹਨਾਂ ਨੂੰ ਕੋਈ ਬਹੁਤ ਜ਼ਿਆਦਾ ਮੂੰਹ ਨਹੀਂ ਲਾਇਆ, ਤਾਂ ਇਹਨਾਂ ਨੇ ਆਪਣੀ ਅਲੱਗ ਸਟੇਜ ਲਗਾਈ ਰੱਖੀ ਔਰ ਉਸ ਸਟੇਜ ਦੇ ਉੱਤੇ ਦੀਪ ਸਿੱਧੂ ਦੀ ਅਗਵਾਈ ਦੇ ਵਿੱਚ ਖਾਸ ਤੌਰ ਦੇ ਉੱਤੇ ਹਰ ਤਰ੍ਹਾਂ ਦੇ ਐਲੀਮੈਂਟਸ ਜਿਹੜੇ ਹੈ ਉਹ ਜਾ ਕੇ ਬੋਲਦੇ ਰਹੇ, ਹਰ ਤਰ੍ਹਾਂ ਦੀਆਂ ਜਿਹੜੀਆਂ ਗੱਲਾਂ ਹੁੰਦੀਆਂ ਰਹੀਆਂ, ਐਸੀਆਂ ਗੱਲਾਂ ਵੀ ਹੁੰਦੀਆਂ ਰਹੀਆਂ ਜਿਨ੍ਹਾਂ ਦਾ ਇਹਨਾਂ ਕਿਸਾਨੀ ਬਿੱਲਾਂ ਨਾਲ ਕੋਈ ਬਹੁਤਾ ਸੰਬੰਧ ਨਹੀਂ ਸੀਗਾ। ਤੋ ਮੇਰਾ ਨਹੀਂ ਖਿਆਲ ਕੋਈ ਕਿਸੇ ਵੀ ਸਾਡੇ ਜਿਹੜੇ ਕੋਈ ਦਰਸ਼ਕ ਹੈ ਜਾਂ ਜਿਹੜੇ ਪੰਜਾਬ ਦੇ ਲੋਕ ਹੈ ਉਹਨਾਂ ਨੂੰ ਕੋਈ ਭੁਲੇਖਾ ਰਹਿ ਜਾਣਾ ਚਾਹੀਦਾ, ਜਾਂ ਫਿਰ ਕੱਲ੍ਹ ਦੀਆਂ ਘਟਨਾਵਾਂ ਤੋਂ ਬਾਅਦ ਜੇ ਹਜੇ ਵੀ ਕੋਈ ਭੁਲੇਖਾ ਰਹਿ ਗਿਆ ਤਾਂ ਇਹ ਬੜੀ ਬਦਕਿਸਮਤੀ ਵਾਲੀ ਗੱਲ ਹੈ ਕਿ ਇਹ ਦੋਨੋਂ ਸ਼ਖਸ ਜਿਹੜੇ ਹੈਗੇ ਹੈ ਇਹਨਾਂ ਨੇ, ਇਹਨਾਂ ਦੀ ਬਦੌਲਤ ਜਿਹੜਾ ਹੈ ਕਿਸਾਨ ਮੋਰਚਾ ਆਪਣੇ ਰਸਤੇ ਤੋਂ ਜ਼ਰੂਰ ਪਟ ਗਿਆ। ਔਰ ਕਿਉਂਕਿ ਦੇਖੋ ਸਾਡੇ ਜਿਹੜੇ ਮੇਨ ਸਟ੍ਰੀਮ ਨੇਤਾ ਹੈ, ਰਾਜੇਵਾਲ ਹੁਣੀ ਜਾਂ ਮਹਿੰਦਰ ਸਿੰਘ ਟਕੈਤ ਦੇ ਜਿਹੜੇ ਬੇਟਾ ਹੈ ਰਾਕੇਸ਼ ਟਕੈਤ, ਉਗਰਾਹਾਂ ਹੁਣੀ ਸਾਰੇ, ਉਹਨਾਂ ਦਾ ਲਗਾਤਾਰ ਇਹ ਕਹਿਣਾ ਸੀਗਾ ਕਿ ਅਸੀਂ ਇਸ ਅੰਦੋਲਨ ਨੂੰ ਹਿੰਸਾ ਤੋਂ ਪਰੇ ਰੱਖਣਾ, ਅਸੀਂ ਡਿਸਿਪਲਿਨ ਦੇ ਤਰੀਕੇ ਨਾਲ ਅਹਿੰਸਾਤਮਕ ਅੰਦੋਲਨ, ਸ਼ਾਂਤਮਈ ਅੰਦੋਲਨ ਜਿਹੜਾ ਹੈ ਉਸ ਨੂੰ ਇਹ ਕਾਇਮ ਰੱਖਣਾ। ਔਰ ਉਹ ਵਾਰ ਵਾਰ ਆਪਣੇ ਜਿਹੜੇ ਫੋਲੋਵਰਸ ਹੈ ਉਹਨਾਂ ਨੂੰ ਸਮਝਾਉਂਦੇ ਆ ਰਹੇ ਸੀ ਕਿ ਸਰਕਾਰ ਔਰ ਸਰਕਾਰ ਦੀਆਂ ਏਜੰਸੀਆਂ ਵਾਰ ਵਾਰ ਕੋਸ਼ਿਸ਼ ਕਰਨਗੀਆਂ ਕਿ ਤੁਸੀਂ ਭੜਕੋ, ਕਿ ਤੁਸੀਂ ਗੁੱਸੇ 'ਚ ਆ ਕੇ ਕੋਈ ਇਸ ਤਰ੍ਹਾਂ ਦੀ ਕਾਰਵਾਈ ਕਰੋ ਜਿਹਦੇ ਨਾਲ ਉਹ ਨਾ ਸਿਰਫ ਤੁਹਾਨੂੰ ਨਿੰਦਣ ਬਲਕਿ ਉਹਨਾਂ ਨੂੰ ਮੌਕਾ ਮਿਲ ਜਾਏ ਕੋਈ ਪੁਲਿਸ ਐਕਸ਼ਨ ਕਰਨ ਦਾ, ਕੋਈ ਵੱਡੀ ਕਾਰਵਾਈ ਕਰਨ ਦਾ ਜਿਹਦੇ ਨਾਲ ਉਹ ਤੁਹਾਨੂੰ ਖਦੇੜ ਦੇਣ। ਤੋ ਪੋਗਲ ਸਰ, ਬਿਲਕੁਲ ਮੈਂ ਇਸ ਗੱਲ ਨਾਲ ਵੀ ਤੁਹਾਡੇ ਨਾਲ ਸਹਿਮਤ ਹਾਂ, ਪਰ ਜੋ ਕੁਝ ਘਟਨਾਵਾਂ ਹੋਈਆਂ ਉਹਦੇ ਬਾਰੇ ਜਾਂ ਤਾਂ ਮੀਡੀਆ ਜਿਹੜਾ ਹੈਗਾ ਜਾਂ ਬਹੁਤ ਸਾਰਾ ਹਿੱਸਾ ਹੈਗਾ ਉਹ ਕਿਸਾਨ ਜਥੇਬੰਦੀਆਂ ਨੂੰ ਭੰਡ ਰਹੀਆਂ ਨੇ ਕਿ ਤੁਹਾਡੇ ਕਾਰਨ ਇਹ ਸਭ ਕੁਝ ਹੋਇਆ, ਤੁਸੀਂ ਪ੍ਰੋਗਰਾਮ ਉਲੀਕਿਆ ਸੀ ਅਤੇ ਤੁਸੀਂ ਜਿਹੜੇ ਹੈਗੇ ਸਭ ਦੇ ਲਈ ਜ਼ਿੰਮੇਵਾਰ ਆ। ਤਾਂ ਕਿਸਾਨ ਜਥੇਬੰਦੀਆਂ ਦੀਪ ਸਿੱਧੂ ਨੂੰ ਅਤੇ ਲੱਖੇ ਨੂੰ ਜਿਹੜਾ ਹੈਗਾ ਜ਼ਿੰਮੇਵਾਰ ਠਹਿਰਾ ਰਹੀਆਂ ਨੇ, ਤਾਂ ਇਹਨਾਂ ਦੋਵਾਂ ਨੂੰ ਜੇਕਰ ਅਸੀਂ ਛੱਡ ਦਈਏ, ਜੇਕਰ ਸਰਕਾਰ ਦੀ ਭੂਮਿਕਾ 'ਤੇ ਗੱਲ ਕਰੀਏ, ਸਰਕਾਰ ਦੀ ਭੂਮਿਕਾ ਕਿਹੋ ਜਿਹੀ ਰਹਿਣ ਵਾਲੀ ਸੀ? ਕਿਉਂਕਿ ਰਸਤਾ ਖੁੱਲ੍ਹਾ ਛੱਡ ਦਿੱਤਾ ਗਿਆ, 26 ਜਨਵਰੀ ਦਾ ਦਿਨ ਸੀ, ਰਸਤਾ ਖੁੱਲ੍ਹਾ ਕਿਉਂ ਛੱਡਿਆ ਗਿਆ ਇਹਨਾਂ ਦੇ ਵੱਲੋਂ,
ਉਹਨਾਂ ਨੂੰ ਜਾਣ ਦੇ ਲਈ। ਤਾਂ ਦੂਜੇ ਪਾਸੇ ਜਦੋਂ ਕਾਰਵਾਈ ਹੁੰਦੀ ਹੈ, ਜਿਹੜੇ ਤਾਂ ਲੋਕ ਉੱਥੇ ਜਾ ਕੇ ਝੰਡਾ ਲਹਿਰਾ ਕੇ ਆਏ ਨੇ, ਉਹਨਾਂ ਦੇ ਉੱਪਰ ਤਾਂ ਹਾਲੇ ਤੱਕ ਇਹ ਗੱਲ ਕਹੀ ਜਾ ਰਹੀ ਹੈ ਕਿ ਅਸੀਂ ਜਾਂਚ ਕਰਾਂਗੇ। ਤਾਂ ਜਿਹੜੇ ਸ਼ਾਂਤਮਈ ਤਰੀਕੇ ਦੇ ਨਾਲ ਪ੍ਰਦਰਸ਼ਨ ਕਰ ਰਹੇ ਸੀ ਰਾਜੇਵਾਲ ਸਾਹਿਬ ਹੋਣੀ, ਹੋਰ ਜਿਹੜੇ ਆਗੂ ਸੀ, ਉਹਨਾਂ ਤੇ ਮਾਮਲਾ ਵੀ ਦਰਜ ਕਰ ਦਿੱਤਾ ਜਾਂਦਾ। ਸੁਖਵਿੰਦਰ, ਇਸ ਤੋਂ ਪਹਿਲਾਂ ਮੈਂ ਇਹ ਗੱਲ ਜ਼ਰੂਰ ਕਹਾਂਗਾ ਕਿ ਸਾਡੀਆਂ ਜਿਹੜੀਆਂ ਮੇਨ ਸਟ੍ਰੀਮ ਕਿਸਾਨ ਜਥੇਬੰਦੀਆਂ, ਉਹਨਾਂ ਨੇ ਸ਼ਾਇਦ ਇੱਕ ਗਲਤੀ ਜ਼ਰੂਰ ਕੀਤੀ ਹੈ ਇਸ ਸਾਰੇ ਮਾਮਲੇ ਦੇ ਵਿੱਚ। ਉਹ ਗਲਤੀ ਇਹ ਹੈ ਕਿ ਉਹਨਾਂ ਨੂੰ ਪਹਿਲੇ ਦਿਨ ਤੋਂ ਹੀ, ਜਦੋਂ ਉਹਨਾਂ ਨੂੰ ਇਹ ਪਤਾ ਲੱਗ ਗਿਆ ਸੀਗਾ ਕਿ ਇਹ ਦੋ ਸ਼ਖਸੀਅਤਾਂ ਜਿਹੜੀਆਂ ਹੈ, ਲੱਖਾ ਸਦਾਨਾ ਔਰ ਦੀਪ ਸਿੱਧੂ, ਇਹ ਕੋਈ ਖਾਸ ਕਿਸਮ ਦੇ ਮਕਸਦ ਨਾਲ ਸਾਡੀ ਮੂਵਮੈਂਟ ਦੇ ਵਿੱਚ ਪੈਨੇਟਰੇਟ, ਘੁਸਪੈਠ ਕਰਨ ਦੀ ਕੋਸ਼ਿਸ਼ ਕਰ ਰਿਹਾ, ਉਹਨਾਂ ਨੂੰ ਬੜੀ ਮਜ਼ਬੂਤੀ ਨਾਲ ਇਹਨਾਂ ਨੂੰ ਵੱਖ ਕਰਨਾ ਚਾਹੀਦਾ ਸੀ, ਉਹਨਾਂ ਨੂੰ ਇਹ ਬੋਲਣਾ ਚਾਹੀਦਾ ਸੀ, ਇਹ ਕਹਿਣਾ ਚਾਹੀਦਾ ਸੀ ਜਨਤਕ ਤੌਰ 'ਤੇ ਕਿ ਇਹ ਦੋ ਬੰਦਿਆਂ ਤੋਂ ਜਿਹੜਾ ਹੈ ਖਬਰਦਾਰ ਰਹੋ। ਉਹ ਲੁਕਵੀਆਂ ਤਾਂ ਸਟੇਟਮੈਂਟਸ ਦਿੰਦੇ ਰਹੇ ਕਿ ਇਹੋ ਜਿਹੇ ਤੱਤਾਂ ਤੋਂ ਸਾਵਧਾਨ ਰਹੋ ਜਿਹੜੇ ਤੁਹਾਨੂੰ ਤੁਹਾਡਾ ਰਸਤਾ ਭਟਕਾ ਸਕਦੇ ਨੇ, ਲੇਕਿਨ ਸਾਡੇ ਲੋਕ ਜਿਹੜੇ ਹੈ ਕਈ ਵਾਰੀ ਨਹੀਂ ਇਹਨਾਂ ਗੱਲਾਂ ਨੂੰ ਸਮਝਦੇ। ਤੋ ਇਸ ਤੋਂ ਬਾਅਦ ਜਿਹੜਾ ਤੁਸੀਂ ਗੱਲ ਕਹੀ ਹੈ ਕਿ ਸਰਕਾਰ ਦੀ ਭੂਮਿਕਾ, ਦੇਖੋ ਸਰਕਾਰ ਦੀ ਭੂਮਿਕਾ ਦਾ ਤਾਂ ਹਰ ਪਹਿਲੂ, ਹਰ ਪੱਖ ਜਿਹੜਾ ਹੈਗਾ ਉਹ ਇਸ ਮਾਮਲੇ 'ਚ ਮਾੜਾ ਰਿਹਾ। ਸਰਕਾਰ ਤਾਂ ਇਹ ਕਦੇ ਚਾਹੁੰਦੀ ਹੋਈ ਨਹੀਂ ਸੀ ਕਿ ਉਹਨਾਂ ਨੇ ਜਿਹੜੇ ਬਿੱਲ ਧੱਕੇ ਨਾਲ ਪਾਸ ਕਰਾਏ, ਜਿਹੜੀ ਗੁੰਡਾਗਰਦੀ ਪਾਰਲੀਮੈਂਟ ਦੇ ਵਿੱਚ ਖਾਸ ਤੌਰ 'ਤੇ ਰਾਜ ਸਭਾ ਦੇ ਵਿੱਚ ਕਰਕੇ ਉਹਨਾਂ ਨੇ ਬਿੱਲ ਪਾਸ ਕਰਾਏ, ਸਰਕਾਰ ਨਹੀਂ ਚਾਹੁੰਦੀ ਸੀ ਕਿ ਕੋਈ ਉਹਦੇ 'ਤੇ ਕਿੰਤੂ ਪਰੰਤੂ ਕਰੇ। ਅਸਲ ਦੇ ਵਿੱਚ ਤਾਂ ਅਸੀਂ ਦੇਖਦੇ ਹਾਂ ਕਿ ਇਸ ਸਰਕਾਰ ਨੂੰ ਇੱਕ ਭਰਮ ਪੈਦਾ ਹੋ ਗਿਆ ਸੀ ਕਿ ਪਿਛਲੇ 7 ਸਾਲ ਉਹ ਜੋ ਕੁਛ ਵੀ ਕਰਦੇ ਰਹੇ ਹੈ, ਸੰਵਿਧਾਨ ਨੂੰ ਤੋੜ ਮਰੋੜ ਕੇ ਆਪਣੇ ਜਿਹੜਾ ਇਲੈਕਸ਼ਨ ਮੈਨੀਫੈਸਟੋ ਹੈ, ਆਪਣੀ ਜਿਹੜੀ ਹਿੰਦੂਤਵ ਦਾ ਏਜੰਡੇ ਦੇ ਜਿਹੜੇ ਪਾਰਟ ਹੈ ਉਹਨਾਂ ਨੂੰ ਲਾਗੂ ਕਰਨ ਦੀ ਕੋਸ਼ਿਸ਼ ਕਰਦੇ ਰਹੇ, ਕਿਸੇ ਨੇ ਕੋਈ ਆਵਾਜ਼ ਨਹੀਂ ਉਠਾਈ। ਅਤੇ ਉਹਨਾਂ ਨੂੰ ਲੱਗਿਆ ਸੀ ਕਿ ਹੁਣ ਵੀ ਕੋਈ ਨਹੀਂ ਬੋਲੇਗਾ। ਖਾਸ ਤੌਰ 'ਤੇ ਪੰਜਾਬ ਦੇ ਬਾਰੇ ਤਾਂ ਇੱਕ ਇੰਪ੍ਰੈਸ਼ਨ ਚਲਾ ਗਿਆ ਸੀ ਕਿ ਪੰਜਾਬ ਦੇ ਵਿੱਚ ਤਾਂ ਹੁਣ ਕੋਈ ਆਵਾਜ਼ ਉਠਾਉਣ ਵਾਲਾ ਰਿਹਾ ਹੀ ਨਹੀਂ, ਅਤੇ ਕਿਉਂਕਿ ਬਹੁਤ ਜਨਤਾ ਬਾਹਰ ਚਲੀ ਗਈ ਹੈ, ਇੱਥੇ ਨਸ਼ਿਆਂ ਦਾ ਪ੍ਰਚਲਨ ਹੈ, ਸਾਰਾ ਹੈ। ਤੋ ਉਹਨਾਂ ਨੂੰ ਬੜੀ ਇਸ ਚੀਜ਼ ਦੀ ਬੜਾ ਸ਼ੌਕ ਲੱਗਾ, ਉਹਨਾਂ ਦੀ ਜਿਹੜੀ ਕੈਲਕੂਲੇਸ਼ਨ ਸਾਰੀ ਗਲਤ ਹੋ ਗਈ, ਜਦੋਂ ਅੰਦੋਲਨ ਦੀ ਸ਼ੁਰੂਆਤ, ਅੰਦੋਲਨ ਦਾ ਮੁੱਢ ਹੀ ਜਿਹੜਾ ਪੰਜਾਬ ਤੋਂ ਵੱਜਾ। ਤੋ ਉਹਨਾਂ ਨੂੰ ਤਾਂ ਤਕਲੀਫ ਇਸ ਗੱਲ ਦੀ ਸੀ, ਔਰ ਇਸ ਕਰਕੇ ਉਹਨਾਂ ਨੇ ਹਰ ਉਹ ਕੋਸ਼ਿਸ਼ ਕੀਤੀ ਜਿਹੜੀ ਕੋਈ ਵੀ ਕਾਊਂਟਰ ਜਿਹੜੀ ਰੈਵੋਲਿਊਸ਼ਨਰੀ ਫੋਰਸ ਹੈ, ਕਾਊਂਟਰ ਰਿਐਕਸ਼ਨਰੀ ਫੋਰਸ ਹੈ, ਉਹ ਕਰਦੀ ਹੈ। ਤੋ ਸਰਕਾਰ ਨੇ ਇਸ ਅੰਦੋਲਨ ਨੂੰ ਫੇਲ ਕਰਨ ਲਈ ਜੋ ਕੁਛ ਵੀ ਉਹ ਕਰ ਸਕਦੇ ਸੀ ਕੀਤਾ, ਉਹਨਾਂ ਨੇ ਆਪਣੀ ਪਾਰਟੀ ਦੇ ਜਿਹੜੇ ਮੀਡੀਆ ਸੈੱਲ ਹੈ ਉਸ ਨੂੰ ਵਰਤਿਆ, ਕਿਸਾਨਾਂ ਦੀ ਜਿਹੜੀ ਹੈ ਹਰ ਐਫਰਟ ਨੂੰ ਜਿਹੜਾ ਹੈ ਭੰਡਣ ਦੀ ਕੋਸ਼ਿਸ਼ ਕੀਤੀ, ਉਹਨਾਂ ਨੂੰ ਖਾਲਿਸਤਾਨੀ ਕਿਹਾ, ਉਹਨਾਂ ਦੇ ਸਮਰਥਕਾਂ ਨੂੰ ਮੇਰੇ ਵਰਗਿਆਂ ਨੂੰ ਅਰਬਨ ਨਕਸਲ ਕਿਹਾ, ਜਾਂ ਵੱਖਵਾਦੀ ਕਿਹਾ, ਜਾਂ ਜੋ ਕੁਛ ਵੀ ਉਹ ਕਹਿ ਸਕਦੇ ਸੀ, ਜਿਸ ਤਰ੍ਹਾਂ ਦੀ ਟੁਕੜੇ ਉਹਨਾਂ ਨੂੰ ਲੁਕਿਆ ਗਿਆ। ਹਾਂ, ਜੋ ਉਹਨਾਂ ਦੀ ਵੋਕੈਬਲਰੀ ਜਿਹੜੀ ਹੁਣ ਸਾਡੇ ਸਾਰੇ ਦੇਸ਼ ਦੇ ਵਿੱਚ ਲੋਕ ਜਾਣਦੇ ਆ ਕਿਉਂਕਿ ਇਹੋ ਜਿਹੀ ਭਾਸ਼ਾ ਬੋਲਦੇ ਆ। ਭੋਗਲ ਸਾਹਿਬ, ਜਿਹੜੀ ਇਹ ਗੱਲ ਕੀਤੀ ਜਾ ਰਹੀ ਹੈ ਕਿ ਦੀਪ ਸਿੱਧੂ ਨੇ ਕਿਸੇ ਖਾਸ ਮਕਸਦ ਦੇ ਨਾਲ ਸਰਕਾਰ ਦੇ ਕਹੇ ਤੇ ਇਹ ਗੱਲਾਂ ਕੀਤੀਆਂ ਨੇ, ਕਿ ਇਹਦੇ ਵਿੱਚ ਵੀ ਕੁਝ ਦਮ ਹੈ? ਦੇਖੋ, ਇਸ ਚੀਜ਼ ਦਾ ਸਿੱਧਾ ਸਬੂਤ ਤਾਂ ਨਹੀਂ ਮਿਲਦਾ, ਲੇਕਿਨ ਜੋ ਘਟਨਾਕ੍ਰਮ ਵਾਪਰਿਆ ਉਸ ਦੇ ਉੱਤੋਂ ਕੋਈ ਸ਼ੱਕ ਵੀ ਨਹੀਂ ਰਹਿ ਜਾਂਦਾ। ਅਸੀਂ ਦੇਖਦੇ ਹਾਂ ਕਿ ਕੱਲ੍ਹ 26 ਜਨਵਰੀ ਦੀ ਸਵੇਰੇ ਕੁਛ ਕਿਸਾਨ ਜਿਹੜੇ ਹੈ ਉਹ ਸਡਨਲੀ ਮਿੱਥੇ ਸਮੇਂ ਤੋਂ ਪਹਿਲਾਂ ਜਿਹੜਾ ਹੈ ਬੈਰੀਅਰਸ ਤੋਂ ਤੋੜਦੇ, 10 ਵਜੇ ਦਾ ਟਾਈਮ ਦਿੱਤਾ ਸੀ ਦਿੱਲੀ ਪੁਲਿਸ ਨਾਲ ਜੋ ਤੈਅ ਹੋਇਆ ਸੀ, ਉਹ ਬੈਰੀਅਰਸ ਨੂੰ, ਬੈਰੀਕੇਡਸ ਨੂੰ ਆਪ ਹਟਾ ਕੇ ਦਿੱਲੀ ਵਾਲੇ ਪਾਸੇ ਨੂੰ ਤੁਰ ਪੈਂਦੇ ਹੈ। ਫਿਰ ਉਹ ਚੱਲਦੇ ਜਾਂਦੇ ਹੈ, ਔਰ ਉਹ ਸਮਾਂ ਉਹ ਸੀ ਜਦੋਂ ਰਾਜਪਥ ਦੇ ਉੱਤੇ ਜਿਹੜੀ ਹੈ ਉਹ ਸਾਡੀ ਜਿਹੜੀ ਪਰੇਡ ਹੈ ਇੰਡੀਅਨ ਆਰਮੀ ਦੀ, ਔਰ ਸਾਰਾ ਜੋ ਅਫੀਸ਼ੀਅਲ ਸਾਡੀ ਪ੍ਰੋਟੋਕੋਲ ਪਰੇਡ ਹੁੰਦੀ ਉਹ ਚੱਲ ਰਹੀ ਸੀ, ਉਸ ਵੇਲੇ ਸਾਰੀ ਰਾਜਧਾਨੀ ਸੁਰੱਖਿਆ ਅਰੇਂਜਮੈਂਟ ਜਿਹੜੇ ਹੈ ਬੜੇ ਜ਼ਬਰਦਸਤ ਹੁੰਦੇ ਹੈ। ਤੋ ਉਹਨਾਂ ਸੁਰੱਖਿਆ ਅਰੇਂਜਮੈਂਟਸ ਦੇ ਚੱਲਦੇ ਇਹ ਬੜੀ ਹੈਰਾਨੀ ਦੀ ਨਿਕਲ ਕੇ ਜਿਹੜਾ ਹੈ ਆਪਣੇ ਰੂਟ ਨੂੰ ਛੱਡ ਕੇ ITO ਚਲੇ ਗਏ ਜਿੱਥੇ ਦਿੱਲੀ ਪੁਲਿਸ ਦਾ ਹੈੱਡਕੁਆਰਟਰ ਹੈ। ਬਹੁਤ ਸਾਰੇ ਦਰਸ਼ਕਾਂ ਨੂੰ ਇਹ ਪਤਾ ਨਹੀਂ ਹੋਏਗਾ, ਲੇਕਿਨ ਮੈਂ ਦੱਸ ਦੇਣਾ ਚਾਹੁੰਦਾ ਕਿ ITO ਦੇ ਬਿਲਕੁਲ ਇੱਕ ਸਾਈਡ ਦੇ ਉੱਤੇ ਦਿੱਲੀ ਪੁਲਿਸ ਦੀ ਜਿਹੜੀ ਹੈ ਬਹੁ ਮੰਜ਼ਿਲਾ ਇਮਾਰਤ ਹੈ, ਉੱਥੇ ਹੈੱਡਕੁਆਰਟਰ ਹੈ, ਔਰ ਹਮੇਸ਼ਾ ਉੱਥੇ ਬਹੁਤ ਜ਼ਬਰਦਸਤ ਸਿਕਿਉਰਿਟੀ ਹੁੰਦੀ। ਤੁਸੀਂ ਕਦੇ ਵੀ ਉੱਧਰ ਦੀ ਜਾਣਾ ਹੋਵੇ, ਰਿੰਗ ਰੋਡ ਤੋਂ ਜਿਹੜੀ ਇਨਰ ਰਿੰਗ ਰੋਡ ਹੈ ਉੱਥੋਂ ਤੁਸੀਂ ਲਾਲ ਕਿਲੇ ਵਾਲੇ ਪਾਸੇ ਜਾਣਾ ਹੋਵੇ ਜਾਂ ਕਨੌਟ ਪਲੇਸ ਵਾਲੇ ਆਉਣਾ ਹੋਵੇ ਤਾਂ ਤੁਹਾਨੂੰ ITO ਦੇ ਵਿੱਚੋਂ ਦੀ ਲੰਘਣਾ ਪੈਂਦਾ, ਔਰ ITO ਦੇ ਵਿੱਚ ਦਿੱਲੀ ਹੈੱਡ ਪੁਲਿਸ ਦਾ ਹੈੱਡਕੁਆਰਟਰ ਹੈ। ਉੱਥੋਂ ਇਹ ਨਿਕਲਦੇ ਹੋਏ ਜਿਹੜੇ 30-35 ਟਰੈਕਟਰ ਲੈ ਕੇ ਲਾਲ ਕਿਲੇ ਤੱਕ ਪਹੁੰਚ ਜਾਂਦੇ ਆ। ਲਾਲ ਕਿਲਾ ਜਿਹੜਾ ਹੈ ਉਹ ਅਸੀਂ ਸਾਰੇ ਜਾਣਦੇ ਹਾਂ ਕਿ ਸਾਡੀ ਜਿਹੜੀ ਹੈ ਆਜ਼ਾਦੀ ਦੀ ਲੜਾਈ ਦਾ ਇੱਕ ਸਿੰਬਲ ਹੈ, ਉੱਥੇ ਵੀ ਹਮੇਸ਼ਾ ਹੈਰੀਟੇਜ ਬਿਲਡਿੰਗ ਹੈ, ਉੱਥੇ ਬੜੀ ਸਿਕਿਉਰਿਟੀ ਹੁੰਦੀ ਹੈ, ਉਹਦੇ ਅੰਦਰ ਵੀ ਸਿਕਿਉਰਿਟੀ ਹੁੰਦੀ ਹੈ, ਉਹਦੇ ਬਾਹਰ ਵੀ ਸਿਕਿਉਰਿਟੀ ਹੁੰਦੀ ਹੈ, ਉਸ ਦੇ ਬਾਵਜੂਦ ਇਹ ਲੋਕ ਉੱਥੇ ਪਹੁੰਚਦੇ ਹੈ, ਔਰ ਫਿਰ ਉਹਨਾਂ ਰਸਤਿਆਂ ਦੇ ਉੱਤੋਂ ਦੀ ਨਿਕਲ ਕੇ ਜਿੱਥੋਂ ਦੀ VVIP ਮੂਵਮੈਂਟ ਹੁੰਦੀ ਹੈ 15 ਅਗਸਤ ਨੂੰ, ਉਸ ਫਸੀਲ ਦੇ ਉੱਤੇ ਚੜ੍ਹ ਕੇ ਉਸ ਜਗ੍ਹਾ ਦੇ ਉੱਤੇ ਇਹ ਇਕੱਠੇ ਹੋ ਜਾਂਦੇ ਆ। ਝੰਡਾ ਉੱਥੇ ਜਿਹੜਾ ਹੈ ਆਪਣਾ ਕੇਸਰੀ ਝੰਡਾ ਲਹਿਰਾਉਣ ਦੀ ਇਹਨਾਂ ਨੇ ਲਹਿਰਾਇਆ, ਜਿੱਥੋਂ ਪ੍ਰਧਾਨ ਮੰਤਰੀ ਜਿਹੜੇ ਹੈ 15 ਅਗਸਤ ਨੂੰ ਝੰਡਾ ਲਹਿਰਾਉਂਦੇ ਹੈ, ਤੇ ਕਿਸੇ ਨੇ ਵੀ ਨਹੀਂ ਰੋਕਿਆ। ਔਰ ਬਲਕਿ ਜੋ ਸਾਡੇ ਕੋਲ ਵਿਜ਼ੂਅਲ ਆਉਂਦੇ ਆ ਉਹਦੇ 'ਚ ਅਸੀਂ ਦੇਖਦੇ ਹਾਂ ਕਿ ਦਿੱਲੀ ਪੁਲਿਸ ਜਿਹੜੀ ਹੈ ਉਹ ਕੁਰਸੀਆਂ ਡਾ ਕੇ ਉੱਥੇ ਜਿਹੜੀ ਪੁਲਿਸ ਦੇ ਕਾਂਸਟੇਬਲਸ ਨੇ, ਆਫਿਸਰਸ ਨੇ ਬੈਠੇ ਹੋਏ ਨੇ, ਔਰ ਕੁਛ ਵੀ ਨਹੀਂ ਕਰ ਰਹੇ। ਔਰ ਇੱਕ ਵੀਡੀਓ ਆਉਂਦੀ ਹੈ ਕਿ ਇਹ ਜਦੋਂ ਉੱਥੇ ਪਾਸੇ ਜਾ ਰਹੇ ਹੈ ਤੇ ਕੁਛ ਜਵਾਨ ਜਿਹੜੇ ਹੈ ਲਾਲ ਕਿਲੇ ਦੇ ਆਲੇ ਦੁਆਲੇ ਜਿਹੜੀ ਸੁਰੱਖਿਆ ਖਾਈ ਬਣੀ ਹੋਈ
ਤੋ ਇਹ ਸਾਰਾ ਕੁਛ ਦੇਖ ਕੇ ਫਿਰ ਉੱਥੋਂ ਇਹ ਸਾਰਾ ਕੁਛ ਕਰਨ ਤੋਂ ਬਾਅਦ ਦੀਪ ਸਿੱਧੂ ਆਪਣੇ ਜਿਹੜੇ ਕੁਛ ਸਾਥੀਆਂ ਦੇ ਸਮੇਤ ਉੱਥੋਂ ਵਾਪਸ ਨਿਕਲਦੇ ਆ, ਨਾ ਉਹਨਾਂ ਨੂੰ ਜਾਂਦਿਆਂ ਕੋਈ ਰੋਕਦਾ, ਨਾ ਵਾਪਸ ਆਉਂਦਿਆਂ ਨੂੰ ਉਹਨਾਂ ਨੂੰ ਕਿਸੇ ਨੇ ਫੜਨ ਦੀ ਜਾਂ ਕੋਈ ਉਹਨਾਂ ਨੂੰ ਅਰੈਸਟ ਕਰਨ ਦੀ ਕੋਸ਼ਿਸ਼ ਕੀਤੀ, ਬਲਕਿ ਉਸ ਤੋਂ ਬਾਅਦ ਹੁਣ ਤੱਕ 24 ਘੰਟੇ ਦਾ ਸਮਾਂ ਬੀਤ ਗਿਆ, ਉਹਨਾਂ ਦੇ ਉੱਤੇ ਕੋਈ ਕਿਸੇ ਕਿਸਮ ਦੀ ਜਿਹੜੀ ਐਕਸ਼ਨ ਨਹੀਂ ਕੀਤਾ ਗਿਆ, ਜਾਂ ਉਹਨਾਂ 'ਤੇ ਜਿਸ ਤਰ੍ਹਾਂ ਬਾਕੀ ਕਿਸਾਨ ਯੂਨੀਅਨ ਦੇ ਲੀਡਰਾਂ ਦੇ ਉੱਤੇ ਦਿੱਲੀ ਪੁਲਿਸ ਨੇ FIR ਦਰਜ ਕੀਤੀ ਦੱਸੀ ਜਾਂਦੀ ਹੈ, ਉਹਦੇ 'ਚ ਦੀਪ ਸਿੱਧੂ ਦਾ ਤਾਂ ਨਾਂ ਹੈ ਨਹੀਂ, ਹਾਲਾਂਕਿ ਦੀਪ ਸਿੱਧੂ ਨੇ ਬਹੁਤ ਜ਼ਬਰਦਸਤ ਇੱਕ ਕੋਗਨੀਜੇਬਲ ਓਫੈਂਸ ਜਿਹੜਾ ਹੈ ਕਾਨੂੰਨ ਦੀ ਭਾਸ਼ਾ ਜੇ ਅਸੀਂ ਵਰਤੀਏ ਉਹ ਕੀਤਾ, ਨੈਸ਼ਨਲ ਸਿਕਿਉਰਿਟੀ ਨੂੰ ਚੈਲੇਂਜ ਕੀਤਾ ਔਰ ਇੱਕ ਹੈਰੀਟੇਜ ਬਿਲਡਿੰਗ ਨੂੰ ਜਿਹੜਾ ਹੈ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈ, ਔਰ ਬਹੁਤ ਸਾਰੇ ਜਿਹੜੇ ਦਿੱਲੀ ਪੁਲਿਸ ਦੇ ਜਾਂ ਜਿਹੜੇ ਦੂਸਰੇ ਆਮ ਲੋਕ ਸੀ ਉਹਨਾਂ ਦੀ ਜਾਨ ਨੂੰ ਖਤਰੇ ਦੇ ਵਿੱਚ ਪਾਇਆ, ਤਾਂ ਉਹਨਾਂ ਦੇ ਉੱਤੇ ਤਾਂ ਸਿੱਧੀਆਂ ਪੁਲਿਸ ਦੀਆਂ ਧਾਰਾਂ ਬਣਦੀਆਂ ਸੀ, ਲੇਕਿਨ ਉਹਨਾਂ 'ਤੇ ਕੋਈ ਕਿਸੇ ਕਿਸਮ ਦੀ ਕਾਰਵਾਈ ਕੀਤੀ ਨਹੀਂ ਗਈ ਹੈ। ਤਾਂ ਇਸ ਤੋਂ ਫਿਰ ਕੀ ਅਸੀਂ ਅੰਦਾਜ਼ਾ ਕੱਢਦੇ ਹਾਂ, ਫਿਰ ਦੀਪ ਸਿੱਧੂ ਦੇ ਪਿਛੋਕੜ ਦੀਆਂ ਤਸਵੀਰਾਂ ਸੋਸ਼ਲ ਮੀਡੀਆ 'ਚ ਬਾਰ ਬਾਰ ਘੁੰਮ ਰਹੀਆਂ, ਇੱਕ ਤਸਵੀਰ ਦੇ ਵਿੱਚ ਅਮਿਤ ਸ਼ਾਹ ਨਾਲ ਬੈਠੇ ਹੈ, ਇੱਕ ਤਸਵੀਰ ਦੇ ਵਿੱਚ ਉਹ ਸਨੀ ਦਿਓਲ ਨਾਲ ਨਰਿੰਦਰ ਮੋਦੀ ਦੇ ਘਰ ਨਰਿੰਦਰ ਮੋਦੀ ਦੀ ਪ੍ਰਾਈਮ ਮਿਨਿਸਟਰ ਰੈਜ਼ੀਡੈਂਸ ਤੇ ਬੈਠੇ ਹੈ, ਸਭ ਦੇ ਸਾਹਮਣੇ ਨੇ ਭੁੱਖਰ ਸਾਹਿਬ, ਫਿਰ ਇਸ ਤੋਂ ਬਾਅਦ ਜਿਹੜਾ ਹੈ ਜੇ ਲੋਕਾਂ ਨੂੰ ਸ਼ੱਕ ਹਜੇ ਵੀ ਹੈ ਕਿ ਉਹ ਉਹਨਾਂ ਦੀ ਬੈਕਗ੍ਰਾਉਂਡ ਕੀ ਹੈ ਜਾਂ ਉਹਨਾਂ ਦੀ ਮਨਸ਼ਾ ਕੀ ਸੀਗੀ, ਤਾਂ ਫਿਰ ਉਸ ਤੋਂ ਉਸਦਾ ਕੋਈ ਇਲਾਜ ਨਹੀਂ। ਇਸ ਚੀਜ਼ ਦੇ ਬਾਰੇ ਕੋਈ ਕਿੰਤੂ ਪਰੰਤੂ ਨਹੀਂ ਰਹਿ ਜਾਂਦਾ ਕਿ ਉਹ ਇੱਕ ਖਾਸ ਮਕਸਦ ਨਾਲ ਇਹ ਸਭ ਦੇ ਪਿੱਛੇ ਜੋ ਵੀ ਲਾਲ ਕਿਲੇ ਦੇ ਵਿੱਚ ਘਟਨਾ ਹੋਈ ਹੈ ਸਭ ਦੇ ਪਿੱਛੇ ਕਿਸ ਨੂੰ ਜ਼ਿੰਮੇਵਾਰ ਮੰਨਿਆ ਜਾਵੇ? ਇਸ ਦੇ ਪਿੱਛੇ ਜਿਹੜਾ ਹੈਗਾ ਦੇਖੋ ਜ਼ਿੰਮੇਵਾਰੀ ਜਿਹੜੀ ਹੈਗੀ ਹੈ ਉਹ ਕਈ ਥਾਂ ਦੇ ਉੱਤੇ ਜਾਂਦੀ ਹੈ। ਸਭ ਤੋਂ ਪਹਿਲਾਂ ਤਾਂ ਇਹ ਹੈ ਕਿ ਸਾਡੀ ਆਪਣੀ ਜਿਹੜੀ ਕਮਜ਼ੋਰੀ ਹੈ ਕਿਸਾਨ ਜਥੇਬੰਦੀਆਂ ਦੀ ਕਮਜ਼ੋਰੀ ਹੈ। ਮੈਂ ਬਾਰ ਬਾਰ ਕਹਿੰਦਾ ਕਿ ਉਹਨਾਂ ਨੇ ਅੰਦੋਲਨ ਚਲਾਇਆ, ਇਸ ਬਹੁਤ ਵੱਡਾ ਹੁੰਗਾਰਾ ਮਿਲਿਆ, ਐਡਾ ਵੱਡਾ ਅੰਦੋਲਨ ਜਿਹੜਾ ਹੈ ਉਹ ਦੇਖਿਆ ਹੀ ਨਹੀਂ ਗਿਆ ਸੀਗਾ ਇਸ ਖਾਸ ਤੌਰ 'ਤੇ ਰੀਸੈਂਟ ਟਾਈਮਸ ਦੇ ਵਿੱਚ ਇੰਡੀਆ 'ਚ ਔਰ ਨਾ ਸਾਰੀ ਦੁਨੀਆ ਦੇ ਵਿੱਚ। ਲੇਕਿਨ ਇੱਕ ਕਮਜ਼ੋਰੀ ਜਿਹੜੀ ਹਮੇਸ਼ਾ ਆਉਂਦੀ ਰਹੀ, ਜਿਹੜੀ ਸਰਕਾਰੀ ਪੱਖ ਨੇ ਵੀ ਬਾਰ ਬਾਰ ਉਸਨੂੰ ਉਜਾਗਰ ਕਰਨ ਦੀ ਕੋਸ਼ਿਸ਼ ਕੀਤੀ ਕਿ ਇਹਨਾਂ ਦੀ ਕੋਈ ਯੂਨੀਫਾਈਡ ਲੀਡਰਸ਼ਿਪ ਨਹੀਂ ਹੈ। 32 ਜਥੇਬੰਦੀਆਂ ਪੰਜਾਬ ਤੋਂ ਇਕੱਲੇ ਤੋਂ ਚੱਲੀਆਂ ਔਰ ਬਾਕੀ 7-8 ਜਥੇਬੰਦੀਆਂ ਬਾਕੀ ਸਟੇਟਸ ਦੀਆਂ ਜਿਹੜੀਆਂ ਆਈਆਂ, ਜਦੋਂ ਵੀ ਉਹ ਮੀਟਿੰਗ 'ਚ ਵੀ ਜਾਂਦੇ ਸੀਗੇ ਸਰਕਾਰ ਦੇ ਨਾਲ ਤਾਂ 40 ਲੋਕ ਜਿਹੜੇ ਜਾਂਦੇ ਸੀਗੇ, ਤੋ ਕੋਈ ਇੱਕ ਲੀਡਰ ਨਹੀਂ ਸੀਗਾ। ਇਟ ਜਿਹਨੂੰ ਮੈਨੂੰ ਇਹ ਕਹਿਣ 'ਚ ਕੋਈ ਗੁਰੇਜ਼ ਨਹੀਂ ਹੈ ਕਿ ਦਿਸ ਵਾਜ਼ ਅ ਹਿਊਜ ਮੂਵਮੈਂਟ ਬਟ ਇਟ ਵਾਜ਼ ਅ ਲੀਡਰਲੈਸ ਮੂਵਮੈਂਟ, ਇਹਦੀ ਸਭ ਤੋਂ ਬੜੀ ਕਮਜ਼ੋਰੀ ਸੀ। ਜੇ ਇੱਕ ਲੀਡਰ ਹੁੰਦਾ ਤਾਂ ਉਹ ਇੱਕ ਸਪਸ਼ਟ ਰਾਹ ਦੱਸਦਾ, ਸਾਰੇ ਜਿਹੜੇ ਫੋਲੋਵਰਸ ਹੈ ਉਸਦੀ ਜਿਹੜੀ ਹੈ ਕਮਾਂਡ ਮੰਨ ਕੇ ਉਸ ਨੂੰ ਚੱਲਦੇ ਹੈ। ਤੋ ਇਹਦੀ ਸਾਡੀ ਤ੍ਰਾਸਦੀ ਰਹੀ, ਅਸੀਂ ਦੇਖਿਆ ਸਾਡੀ ਜਿਹੜੀ ਆਜ਼ਾਦੀ ਦੀ ਲੜਾਈ ਹੈ ਉਹਦੇ ਜਿਹੜਾ ਇੱਕ ਮੇਨ ਸਟ੍ਰੀਮ ਅੰਦੋਲਨ ਚੱਲਿਆ, ਮਹਾਤਮਾ ਗਾਂਧੀ ਉਹਦੇ ਅਨਡਿਸਪਿਊਟਿਡ ਲੀਡਰ ਸੀ, ਹੋਰ ਵੀ ਲੀਡਰ ਸੀ, ਤੋ ਫਾਈਨਲ ਕਾਲ ਉਹ ਦਿੰਦੇ ਸੀ ਅਤੇ ਉਸ ਨੂੰ ਲੋਕ ਫੋਲੋ ਕਰਦੇ ਸੀਗੇ। ਇਸੇ ਤਰ੍ਹਾਂ ਪੰਜਾਬ ਦੇ ਵਿੱਚ ਵੀ ਜਿੰਨੀਆਂ ਵੀ ਮੂਵਮੈਂਟਸ ਚੱਲੀਆਂ, ਜਿਹੜੀਆਂ ਇਨਕਲਾਬੀ ਮੂਵਮੈਂਟਸ ਚੱਲੀਆਂ, ਉਹਨਾਂ ਦੀ ਲੀਡਰਸ਼ਿਪ ਬੜੀ ਸਪਸ਼ਟ ਹੁੰਦੀ ਸੀ ਅਤੇ ਕੰਮ ਜਿਹੜਾ ਹੈ ਉਸ ਹਿਸਾਬ ਨਾਲ ਠੀਕ ਚੱਲਦਾ ਸੀ। ਲੇਕਿਨ ਇਸ ਜਥੇਬੰਦੀ ਦੀ ਲੀਡਰਸ਼ਿਪ ਨਾ ਹੋਣਾ, ਇੱਕ ਯੂਨੀਫਾਈਡ ਲੀਡਰਸ਼ਿਪ ਫੇਸ ਨਾ ਹੋਣਾ ਬਹੁਤ ਬੜਾ ਘਾਟਾ ਸੀ ਅਤੇ ਇਹ ਸਾਰਾ ਕੁਛ ਉਸ ਕਰਕੇ ਵਾਪਰਿਆ। ਉਸ ਦਾ ਫਾਇਦਾ ਉਠਾਇਆ ਇਹਨਾਂ ਲੋਕਾਂ ਨੇ ਜਿਹਨਾਂ ਦੋ ਸ਼ਖਸ ਦਾ ਅਸੀਂ ਨਾਂ ਲੈ ਰਹੇ ਹਾਂ, ਔਰ ਸਰਕਾਰ ਨੇ ਵੀ ਉਸ ਕਮਜ਼ੋਰੀ ਦਾ ਜਿਹੜਾ ਹੈ ਰੱਜ ਕੇ ਫਾਇਦਾ ਉਠਾਇਆ। ਤੋ ਹੁਣ ਤੁਸੀਂ ਚਾਹੇ ਤਾਂ ਸਰਕਾਰ ਨੂੰ ਦੋਸ਼ ਦਿੰਦੇ ਰਹੋ, ਜਾਂ ਤੁਸੀਂ ਜੇ ਇਮਾਨਦਾਰੀ ਨਾਲ ਆਪਣੀ ਕਮਜ਼ੋਰੀ ਮੰਨਣਾ ਚਾਹੁੰਦੇ ਹੈ ਤਾਂ ਉਸ ਦੇ ਵਿੱਚ ਵੀ ਤੁਹਾਨੂੰ ਕੋਈ ਜਿਹੜਾ ਹੈ ਕਿੰਤੂ ਪਰੰਤੂ ਨਹੀਂ ਹੋਣਾ ਚਾਹੀਦਾ। ਹੁਣ ਵੀ ਵੇਲਾ ਹੈ ਕਿ ਇਹ ਜਥੇਬੰਦੀਆਂ ਆਪਣੀ ਇੱਕ ਯੂਨੀਫਾਈਡ ਲੀਡਰਸ਼ਿਪ ਫੇਸ ਜਿਹੜਾ ਹੈ, ਇੱਕ ਲੀਡਰਸ਼ਿਪ ਚਿਹਰਾ ਜਿਹੜਾ ਹੈ ਉਸ ਨੂੰ ਕਾਇਮ ਕਰ ਲੈਣ, ਜੇ ਇਹਨਾਂ ਨੇ ਇਸ ਅੰਦੋਲਨ ਨੂੰ ਕਾਮਯਾਬੀ ਨਾਲ ਤੋਰਨਾ ਔਰ ਸਾਰੇ ਭਾਰਤ ਦੇ ਜਿਹੜੇ ਲੋਕਾਂ ਨੂੰ ਇਨਵੋਲਵ। ਗੁਰੂ ਸਾਹਿਬ, ਜੇ ਮੈਂ ਸੌਖੇ ਤਰੀਕੇ ਨਾਲ ਤੁਹਾਨੂੰ ਕਹਾਂ ਕਿ ਸਮਝਾਓ ਸਾਡੇ ਦਰਸ਼ਕਾਂ ਨੂੰ ਅਤੇ ਸਾਨੂੰ ਵੀ ਕਿ ਅੰਦੋਲਨ ਇਹਨਾਂ ਘਟਨਾਵਾਂ ਤੋਂ ਬਾਅਦ ਕਿੱਥੇ ਕਿੱਥੇ ਖੜਾ, ਮੌਜੂਦਾ ਸਥਿਤੀ ਜਿਹੜੀ ਅੰਦੋਲਨ ਦੀ ਹੁਣ ਕੀ ਬਣੀ ਹੋਈ ਹੈ? ਦੇਖੋ ਅੰਦੋਲਨ ਕਾਇਮ ਹੈ, ਲੋਕਾਂ ਦੀ ਸਮੱਸਿਆ ਜਿਸ ਇਸ਼ੂ ਕਰਕੇ ਅੰਦੋਲਨ ਚੱਲਿਆ ਸੀ ਉਹ ਸਮੱਸਿਆ ਐਜ਼ ਇਟ ਇਜ਼ ਕਾਇਮ ਹੈ। ਠੀਕ ਹੈ, ਅੰਦੋਲਨ ਨੂੰ 26 ਜਨਵਰੀ ਦੀਆਂ ਜਿਹੜੀਆਂ ਕੁਛ ਘਟਨਾਵਾਂ ਹੋਈਆਂ ਉਹਨਾਂ ਦੇ ਕਰਕੇ ਸੈਟਬੈਕ ਲੱਗਿਆ, ਮੀਡੀਆ ਨੂੰ ਮੌਕਾ ਮਿਲ ਗਿਆ, ਸਰਕਾਰ ਨੂੰ ਵੀ ਕਿੰਤੂ ਪਰੰਤੂ ਕਰਨ ਦਾ ਮੌਕਾ ਮਿਲ ਗਿਆ। ਲੇਕਿਨ ਖੁਸ਼ਕਿਸਮਤੀ ਦੀ ਗੱਲ ਇਹ ਹੈ ਕਿ ਕਿਸਾਨ ਯੂਨੀਅਨਾਂ ਨੇ ਆਪਣਾ ਜਿਹੜਾ ਇਰਾਦਾ ਹੈ, ਆਪਣਾ ਜਿਹੜਾ ਯਕੀਨ ਹੈ, ਉਹ ਫਿਰ ਤੋਂ ਉਹਨੂੰ ਜਿਹੜਾ ਹੈ ਰੀਅਸ਼ੋਰ ਕਰਵਾਇਆ ਲੋਕਾਂ ਨੂੰ ਕਿ ਅੰਦੋਲਨ ਜਾਰੀ ਰਹੇਗਾ ਔਰ ਲੋਕਾਂ ਦੇ ਵਿੱਚ ਜਿਹੜਾ ਹੈ ਉਤਸ਼ਾਹ ਲਿਆਉਣ ਵਾਸਤੇ ਇਹ ਠੀਕ ਹੈ ਕਿ ਅੰਦੋਲਨ ਦੀ ਸਟ੍ਰੈਟਜੀ ਹੁਣ ਥੋੜ੍ਹੀ ਬਹੁਤ ਬਦਲਣੀ ਪਏਗੀ, ਉਸ ਨੂੰ ਕਿਸੇ ਤਰੀਕੇ ਨਾਲ ਹੋਰ ਉਸਦੇ ਵਿੱਚ ਜਾਨ ਫੂਕਣ ਦੇ ਲਈ ਕੋਈ ਹੋਰ ਤਰੀਕਾ ਵਰਤਣਾ ਲੈਣਾ ਪਏਗਾ। ਸੋ ਇਸ ਕਰਕੇ ਅੰਦੋਲਨ ਦਾ ਭਵਿੱਖ ਹੈ, ਪਰ ਜੇ ਉਸਨੂੰ ਸਿਆਣਪ ਨਾਲ ਚਲਾਇਆ ਜਾਵੇ। ਜੇ ਇਸੇ ਤਰੀਕੇ ਨਾਲ ਇਹ ਅੰਦੋਲਨ ਨੇ ਚੱਲਣਾ ਕਿ ਸਟੇਲਮੇਟ ਦੀ ਜਿਹੜੀ ਤਰੀਕਾ ਰਹੇਗਾ, ਲੋਕ ਉੱਥੇ ਦਿੱਲੀ ਦੇ ਬੈਰੀਅਰਸ ਤੇ ਬੈਠੇ ਹੋਏ ਆ, ਸਰਕਾਰ ਜਿਹੜੀ ਹੈ ਹੁਣ ਬਿਲਕੁਲ ਮਚਲੀ ਹੋ ਜਾਏਗੀ ਕਿ ਠੀਕ ਹੈ ਇਹਨਾਂ ਨੂੰ ਹੋਰ ਮਹੀਨਾ ਬਹਿ ਲੈਂਦੇ ਹੋ, ਕਿੰਨੀ ਦੇਰ ਬੈਠਦੇ ਆ, ਹੋਰ ਕੀ ਕਰਦੇ ਆ, ਤਾਂ ਫਿਰ ਤਾਂ ਇਸ ਅੰਦੋਲਨ ਦਾ ਕਿਸੇ ਪਾਸੇ ਲੱਗਣਾ ਨਹੀਂ ਹੈ। ਇਸ ਅੰਦੋਲਨ ਨੂੰ ਕੋਈ ਨਵਾਂ ਤਰੀਕਾ, ਨਵੀਂ ਸ਼ੇਪ, ਕੋਈ ਨਵਾਂ ਰੂਪ ਦੇਣਾ ਪਏਗਾ ਜਿਹਦੇ ਨਾਲ ਸਰਕਾਰ ਦੇ ਉੱਤੇ ਪ੍ਰੈਸ਼ਰ ਜਿਹੜਾ ਹੈ
वह बनाया जा सके। क्योंकि एक गल बड़ी स्पष्ट है कि यह सरकार जिस तरह की यह सरकार बैठी हुई है जी इलैक्टेड डिकटेटरशिप साडे देश के विच आई हुई है वह उदों ही मजबूरी के अंदर तो गल थोड़े ना कर लूगी या पिछे हट जाऊगी ये सोच के कभी नहीं ये करनगे कि साडे देश के लोगों को तकलीफ है तो असी इस फैसले को बदलीए क्योंकि उन्होंने लोगों नाल कोई सरोकार नहीं है वह अपने एक खास एजेंडे के तहत पिछले 7 साल तो काम कर रहे हैं उन्होंने एजेंडा ज़्यादा प्यारा है इस देश के लोगों की समस्यावान उन्होंने कोई लेना देना है नहीं सो उस पासे सानू ले जाना पऊगा इस अंदोलन नू के नवी स्ट्रैटेजी नवा तरीका नवी कोई योजना बनानी पेगी और सब तो पहला लीडरशिप का मसला हल करना पेगा और इसका जिहड़ा बेस है उस दे विच होर जिहड़ियां स्टेट्स है उन्होंने लोगों नू किसानों नू इनवॉल्व करना पेगा उन्होंने एजुकेट करना पेगा कि तुसी नाल जिहड़ा है वह इस नू चलाओ और उत्थे तक रीच करनी पेगी ता ही अंदोलन किसी पासे लग सकेगा नहीं तो इहदा भविख जिहड़ा है वह फिर धुंधला रहेगा ਪੋਗਲ ਸਾਹਿਬ ਤੁਸੀਂ ਸਾਡੇ ਨਾਲ ਜੁੜੇ ਤੁਹਾਡਾ ਬਹੁਤ ਬਹੁਤ ਧੰਨਵਾਦ ਧੰਨਵਾਦ ਤੁਹਾਡਾ ਬਹੁਤ ਔਰ ਸਾਡੇ ਦਰਸ਼ਕਾਂ ਦਾ ਵੀ ਧੰਨਵਾਦ ਧੰਨਵਾਦ ਤਾਂ ਇਹ ਸਨ ਪ੍ਰੋਫੈਸਰ ਪੀ ਐਸ ਪੋਗਲ ਸਾਹਿਬ ਜਿਨ੍ਹਾਂ ਦੇ ਵੱਲੋਂ ਸਾਡੇ ਨਾਲ ਇਸ ਪ੍ਰੋਗਰਾਮ ਦੇ ਵਿੱਚ ਕਾਫੀ ਅਹਿਮ ਮੁੱਦਿਆਂ ਦੇ ਉੱਪਰ ਗੱਲਬਾਤ ਕੀਤੀ ਗਈ ਖਾਸ ਕਰਕੇ ਕਿਸਾਨ ਅੰਦੋਲਨ ਦੇ ਮੁੱਦੇ 'ਤੇ ਉਹਨਾਂ ਨੇ ਬੜੀ ਬੇਬਾਕੀ ਦੇ ਨਾਲ ਗੱਲਬਾਤ ਕੀਤੀ ਹੈ ਉਮੀਦ ਕਰਦੇ ਹਾਂ ਕਿ ਪੋਗਲ ਸਾਹਿਬ ਦੇ ਵਿਚਾਰ ਤੁਹਾਨੂੰ ਜ਼ਰੂਰ ਪਸੰਦ ਆਏ ਹੋਣਗੇ ਦੁਬਾਰਾ ਫਿਰ ਮਿਲਾਂਗੇ ਇਸ ਪ੍ਰੋਗਰਾਮ ਦੇ ਵਿੱਚ ਤਦ ਤੱਕ ਲਈ ਦਿਓ ਇਜਾਜ਼ਤ ਧੰਨਵਾਦ